ਹੁਸ਼ਿਆਰਪੁਰ ਦੇ ਵਿੱਚ ਕਾਰ ਹਾਦਸੇ ਦੇ ਦੌਰਾਨ ਮਾਰੇ ਗਏ 9 ਲੋਕਾਂ ਦੇ ਅੱਜ ਇਕੱਠੇ ਹੀ ਸਿਵੇ ਬਲੇ ਨੇ। ਦੱਸ ਦਈਏ ਕਿ ਬੀਤੇ ਦਿਨਾਂ ਜਦੋਂ ਭਾਰੀ ਬਰਸਾਤ ਹੋ ਰਹੀ ਸੀ ਤਾਂ ਹਿਮਾਚਲ ਦਾ ਰਹਿਣ ਵਾਲਾ ਇਹ ਸਾਰਾ ਪਰਿਵਾਰ ਪੰਜਾਬ ਦੇ ਨਵਾਂ ਸ਼ਹਿਰ ਦੇ ਵਿੱਚ ਇੱਕ ਵਿਆਹ ਸਮਾਗਮ 'ਚ ਸ਼ਾਮਲ ਹੋਣ ਦੇ ਲਈ ਆਏ ਸੀ ਤੇ ਜਿਵੇਂ ਹੀ ਇਹ ਜੈਜੋ ਖੱਡ ਦੇ ਕੋਲ ਪਹੁੰਚਦੇ ਨੇ ਤਾਂ ਅਚਾਨਕ ਹੀ ਪਾਣੀ ਉੱਪਰੋਂ ਚੱਲ ਰਿਹਾ ਹੁੰਦਾ। ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਇਹ ਇਨੋਵਾ ਕਾਰ ਦੇ ਨਾਲ ਇਸ ਖੱਡ ਨੂੰ ਪਾਰ ਕਰ ਲੈਣਗੇ, ਪਰ ਅਚਾਨਕ ਹੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ ਤੇ ਇਹਨਾਂ ਦੀ ਇਨੋਵਾ ਕਾਰ ਪਾਣੀ ਦੇ ਵਿੱਚ ਹੀ ਰੁੜ ਜਾਂਦੀ ਹੈ। ਹਾਲਾਂਕਿ ਕੁੱਲ ਇਸ ਦੇ ਵਿੱਚ 12 ਲੋਕ ਸਵਾਰ ਹੁੰਦੇ ਨੇ, ਜਿਸ ਦੇ ਵਿੱਚ 9 ਲੋਕਾਂ ਦੀ ਮੌਤ ਹੋ ਗਈ ਹੈ, 1 ਨੂੰ ਰੈਸਕਿਊ ਕਰ ਲਿਆ ਗਿਆ ਸੀ ਅਤੇ 2 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ ਜਿਨ੍ਹਾਂ 9 ਦੀ ਮੌਤ ਹੋਈ ਸੀ ਉਹਨਾਂ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਸੀ ਤੇ ਹੁਣ ਉਹਨਾਂ ਦੇ ਇਕੱਠੇ ਹੀ ਸਿਵੇ ਬਲੇ ਨੇ। ਤਾਂ ਹੁਸ਼ਿਆਰਪੁਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਸੀ, ਉਹਨਾਂ ਦਾ ਇਹ ਰਹਿਣ ਵਾਲਾ ਪਰਿਵਾਰ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਵਾਂ ਸ਼ਹਿਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਜਦੋਂ ਇਹ ਹੁਸ਼ਿਆਰਪੁਰ ਦੇ ਵਿੱਚ ਪਹੁੰਚਦੇ ਨੇ ਅਚਾਨਕ ਹੀ ਜੈਜੋ ਖੱਡ ਦੇ ਉੱਪਰੋਂ ਨਿਕਲ ਰਹੇ ਹੁੰਦੇ ਨੇ ਤਾਂ ਉਸ ਖੱਡ ਦੇ ਉੱਪਰ ਪਾਣੀ ਜ਼ਿਆਦਾ ਹੋਣ ਦੇ ਕਾਰਨ ਇਹਨਾਂ ਦੀ ਕਾਰ ਰੁੜ ਜਾਂਦੀ ਹੈ ਅਤੇ ਉਸ ਦੇ ਵਿੱਚ 9 ਲੋਕਾਂ ਦੀ ਮੌਤ ਹੋ ਜਾਂਦੀ ਹੈ। 2 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ ਤੇ ਅੱਜ ਬੇਹੱਦ ਹੀ ਗਮਗੀਨ ਮਾਹੌਲ ਦੇ ਵਿੱਚ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਦਰਅਸਲ ਪੰਜਾਬ ਹਿਮਾਚਲ ਦੇ ਸਰਹੱਦੀ ਖੇਤਰ ਜੈਜੋ ਦੁਆਬ ਵਿੱਚ ਭਾਰੀ ਮੀਂਹ ਕਾਰਨ ਇੱਕ ਇਨੋਵਾ ਕਾਰ ਖੱਡ ਦੇ ਵਿੱਚ ਰੁੜ ਗਈ ਸੀ, ਜਿਸ ਕਾਰਨ 9 ਲੋਕਾਂ ਦੀ ਮੌਤ ਹੋ ਗਈ ਸੀ। ਇਸ ਦੇ ਵਿੱਚੋਂ 2 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਪੁਲਿਸ ਨੇ ਇੱਕ ਵਿਅਕਤੀ ਨੂੰ ਬਚਾਇਆ ਸੀ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਇਹ ਲੋਕ ਹਿਮਾਚਲ ਤੋਂ ਪੰਜਾਬ ਦੇ ਨਵਾਂ ਸ਼ਹਿਰ ਦੇ ਵਿੱਚ ਬਰਾਤ ਲਈ ਆ ਰਹੇ ਸਨ। ਸਾਰੇ ਲੋਕ ਇੱਕੋ ਪਰਿਵਾਰ ਨਾਲ ਸੰਬੰਧਿਤ ਸਨ ਤੇ ਇਹ ਲੋਕ ਸੜਕ ਤੋਂ ਲੰਘ ਰਹੇ ਸਨ ਤਾਂ ਅਚਾਨਕ ਹੀ ਪਾਣੀ ਕਾਫੀ ਤੇਜ਼ ਆ ਜਾਂਦਾ ਤੇ ਇਹਨਾਂ ਦੀ ਕਾਰ ਮੌਕੇ ਦੇ ਉੱਤੇ ਹੀ ਰੁੜ ਜਾਂਦੀ ਹੈ। ਹਾਲਾਂਕਿ ਇੱਕ ਵਿਅਕਤੀ ਜੋ ਕਾਰ ਦੇ ਵਿੱਚੋਂ ਨਿਕਲਦਾ ਉਸ ਨੂੰ ਤੁਰੰਤ ਹੀ ਪਿੰਡ ਵਾਸੀਆਂ ਵੱਲੋਂ ਅਤੇ ਪੁਲਿਸ ਦੇ ਵੱਲੋਂ ਰੈਸਕਿਊ ਕਰ ਲਿਆ ਜਾਂਦਾ ਹੈ ਤੇ ਬਾਕੀ ਕਾਰ ਜੋ ਹੈ ਉਹ ਪਾਣੀ ਦੇ ਵਿੱਚ ਹੀ ਰੁੜ ਜਾਂਦੀ ਹੈ। ਹਾਲਾਂਕਿ ਬੀਤੇ ਦਿਨਾਂ ਹੀ ਕਾਰ ਨੂੰ ਵੀ ਬਰਾਮਦ ਕਰ ਲਿਆ ਗਿਆ ਤੇ 9 ਲੋਕਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਨੇ। ਦੁਰਭਾਗਿਆਪੂਰਨ ਜੇ ਘਟਨਾ ਹੋਈ ਹੈ ਹਮਾਰੇ ਏਰੀਏ ਕੇ 4 ਪਰਿਵਾਰੋਂ ਕੇ 11 ਲੋਕ ਇਸਮੇ ਚਲੇ ਗਏ ਔਰ ਪਰਿਵਾਰ ਜੋ ਗਏ ਹੈ 2-3 ਪਰਿਵਾਰ ਤੋਂ ਐਸੇ ਜਿਨਕੇ ਇੱਕ ਸਦੱਸਿਆ ਮਾਤਰ ਬਚਾ ਹੈ। ਤੋ ਮੈਂ ਇਨ ਸਭ ਕੋ ਸ਼ਰਧਾ ਸੁਮਨ ਅਰਪਿਤ ਕਰਤਾ ਹੂੰ ਔਰ ਪਰਮਪਿਤਾ ਪਰਮਾਤਮਾ ਸੇ ਪ੍ਰਾਰਥਨਾ ਕਰਤਾ ਹੂੰ ਕਿ ਇਨਕੋ ਆਪਣੇ ਚਰਨੋਂ ਮੇਂ ਸਥਾਨ ਦੇ ਔਰ ਇਨਕੇ ਪਰਿਵਾਰ ਵਾਲੋਂ ਕੋ ਇਸ ਘਟਨਾ ਕੋ ਜੋ ਬੱਚੇ ਹੈ ਪਿੱਛੇ ਸ਼ਕਤੀ ਪ੍ਰਦਾਨ ਕਰੇ ਤਾਂ ਕਿ ਉਹ ਇਸ ਘਟਨਾ ਕੋ ਸਹਿਣ ਕਰ ਸਕੇ। ਇਹ ਬਹੁਤ ਹੀ ਦੁਰਭਾਗਿਆਪੂਰਨ ਘਟਨਾ ਹੋਈ ਹੈ ਔਰ ਐਸਾ ਕਭੀ ਕਲਪਨਾ ਵੀ ਨਹੀਂ ਕੋਈ ਕਰ ਸਕਤਾ ਹੈ ਕਿਉਂਕਿ ਹਮਾਰੇ ਏਰੀਏ ਮੇਂ ਤੋ ਕੋਈ ਐਸੀ ਕਈ ਵੀ ਘਟਨਾ ਮੁਝੇ ਤਾਂ ਬਹੁਤ ਸਾਲੋਂ ਬਾਅਦ ਹੋਈ ਹੋ ਗਈ ਹੈ ਤੋ ਬਹੁਤ ਦੁਰਭਾਗਿਆਪੂਰਨ ਹੈ ਔਰ ਜੋ ਪਿੱਛੇ ਬੱਚੇ ਹੈ ਉਨਕੇ ਸਾਥ ਸਾਰਾ ਸਮਾਜ ਖੜਾ ਹੈ ਸਰਕਾਰਾਂ ਖੜੀ ਹੈ ਲੇਕਿਨ ਉਨਕੇ ਵਿਅਕਤੀ ਵਾਪਸ ਨਹੀਂ ਆ ਸਕਤੇ ਬਾਕੀ ਸਭ ਕੁਛ ਹੋ ਜਾਏਗਾ ਤੋ ਇਸ ਲਈ ਉਨਕੋ ਹਮ ਲੋਕ ਸਹਿਯੋਗ ਕਰ ਸਕਤੇ ਹੈ ਉਨਕੋ ਜੋ ਗਏ ਹੈ ਉਨਕੋ ਸ਼ਰਧਾ ਸੁਮਨ ਅਰਪਿਤ ਕਰ ਰਹੇ ਹੈ ਤੋ ਇਤਨਾ ਹੀ ਮੇਰਾ ਪਰਮਪਿਤਾ ਪਰਮਾਤਮਾ ਸੇ ਪ੍ਰਾਰਥਨਾ ਹੈ। ਪਿਛਲੇ 2 ਦਿਨ ਸੇ ਉਨਕੇ ਸਾਥ ਹੀ ਥਾ ਮੈਂ ਹੁਸ਼ਿਆਰਪੁਰ ਵੀ ਗਏ ਵਹਾਂ ਪੇ ਬੋਡੀਓ ਕੋ ਤਲਾਸ਼ ਕੀਆ ਗਿਆ ਫਿਰ ਉਨਕੋ ਪੋਸਟਮਾਰਟਮ ਕਰਵਾਏ ਗਏ ਪਹਿਲੇ ਉਨਕੀ ਰਾਤ ਕੋ ਵਿਵਸਥਾ ਕੀ ਗਈ ਬੋਡੀਜ਼ ਕੋ ਰੱਖਣੇ ਕੇ ਲੀਏ ਜਹਾਂ ਪੇ ਵੋ ਇਨ ਸਭ ਕੋ ਕਰਤੇ ਹੋਏ ਕੱਲ ਸਾਰੀ ਬੋਡੀਜ਼ ਕੋ ਲੈ ਕੇ ਆਏ ਥੇ ਵਹਾਂ ਸੇ ਹੁਸ਼ਿਆਰਪੁਰ ਸੇ ਤੋ ਆਜ ਦਾ ਸੰਸਕਾਰ ਹੈ 3 ਬਹਿਨੇ ਔਰ 2
बहनों के पति और एक का पति अभी विदेश में थे, वो आज आए तो उसके बाद दाह संस्कार हो रहा है। ये हमारे इस एरिया के लिए, खास करके मेरी विधानसभा क्षेत्र में, बहुत बड़ा हादसा है और इस दुख की घड़ी में परिवारजनों के साथ और गांव के लोगों के साथ हम सब लोग खड़े हैं, क्योंकि ये मेरे परिवार का ही हिस्सा है ये सारे लोग। और जैसे भी इनकी मदद होगी, सरकार द्वारा मदद भी कराई जाएगी, जैसे पहले इनके साथ खड़े हुए हैं आगे भी इनके साथ खड़े रहेंगे। बस भगवान से यही प्रार्थना करेंगे कि ये जो डेथ्स हुई है, इन डेथ्स इन लोगों को भगवान अपने चरणों में जगा दे, और जो इनके संगी साथी हैं उनको ये दुख जो है वो सहने की जो है वो शक्ति दे, यही दुआ भगवान से करते हैं।